सत श्री अकाल, की हाल चाल ने? सारे ठीक ठाक हो गए? आप जी रिएक्शन वीडियो लैके आए सिद्धू मूसे वाले बाई का, एक ना सौंग कल परसों का उत्ते मतलब इंस्टाग्राम से बड़ा चलन दिया सी, पंजाब सरकार। तो वह बाई ने गाना ना बड़ा चिर पहलों गाया, उदो बाई पतला जहा हों जो बाई ने गाना गाया, मेरे हिसाब ना बाहर जाने तो पहले होंगे बाई का सौग। तो चलो देखना करते हो सौग, मैनू पूरा मिल गया मतलब पूरा जो बाई ने गाया वा। तो वीडियो शुरू तो लैके एंड तक जरूर देखियो, तो जस्टिस फॉर सिद्धू मूसेवाला हैशटैग जरूर यूज़ कराया करो। तो बाकी वीडियो शुरू तो लैके एंड तक जरूर देखियो। तुम दस्यो बाई का सौग तुम सुनया सी? मैं लिटरली हाले पूरा सौग नहीं सुनया, मैं उन्नी क्लिप सुनी है जी इंस्टाग्राम के उत्ते वायरल हो रही है। तो बाकी गल आप बात करा वे देखा सिद्धू मूसेवाले बाई का सौग। अच्छा एक गाना जी कुड़िया की कुड़िया चंगी भी होंगे माड़िया भी होंगे जी, कुछ बालिया भेड़िया होंगे ने उन्होंने गाना बाई कुड़ियां भी लिखता ही, अच पता लगा मैनू तो बाई दी हाले दाड़ी मतलब शुरुआत ही सही गल है। पंजाब सरकार नाल दी क्या बात है यार, भाई दी लिखत पहले भी कितनी घैंट सी ना यार, बाद ते एंड च जाके बाला ही डिफरेंट होया भाई। जिवें ये लिटर भैया वखा गए तेरे केड़े मेरे चाय ते खा बखा गए, सरकारां वांगू तूं खजानियां ते डुल गई आ, यारां वाला ताहीं ता प्यार भुल्ले नी, ओ कहिंदी हुण मेरे विच इंटरस्ट ना रहा, खैड़ा फिरदी शरोंदी पूरे इक साल दी यार। मैं इतने एक गल आना चाहूँगा, सिद्धू भाई सच्ची हो यार, सिद्धू भाई सी इतने बाई ने गल की ना कि जी 32 इंच की कंध उत्ते लगी होंगी आ, उहदे उत्ते एक दिन तू मैनू देखेंगी। आप सारे इस टाइम बाई नू उत्थे देख रहे हैं, 5 साल ही बाई रहा, मगर 5 साल बाद आप सच्ची लभदे फिर आंदे, भावें वह बाई ने एक गाने के थ्रू लिखा, मगर मैं ये चीज़ देख रहा कि बाई की सच्चाई किन्नी सी गाने दे च, कि अज बाई सच्ची नहीं लभदा यार। आप हर एक बंदा देख लो 5 साल बंदा की तो की करके चल गया, जिदा गुलाब सिद्धू बाई ने गल नहीं की ऐं करके इंडस्ट्री हिला के तो गांह चल गया, उदा सच्ची हिला के चल गया, मगर हूँ बाई नहीं लभदा यार। मतलब बाई ने लिरिक्स दे पता नहीं कुदरती वो चीज़ा पै जांदियां सी, बाई जानदा सी अपने अंदरों कि आ पता नहीं यार की सी, बस बाई जो बाई सी। सच्ची यार की बंदा कवे, किन्ना एक प्यारा शख्स जिहड़ा दुनिया तो खोण लग्या, उन्होंने एक मिनट नहीं सोचा कि जे असीं इदां कर दांगे तो की होगा,
ਮਤਲਬ ਤੁਸੀਂ ਸੋਚੋ ਯਾਰ ਕਿੰਨਾ ਬੰਦਾ ਗਾਉਣ ਦੀ ਇੱਕ ਉਹ ਬੰਦੇ ਨੂੰ ਇੱਕ ਨਾ ਸ਼ੌਂਕ ਸੀ, ਮਤਲਬ ਜਿੱਦਾਂ ਉਹ ਬਾਈ ਨੇ ਕਿਹਾ ਸੀ ਕੱਢਣੇ ਭੁਲੇਖੇ ਸੀਗੇ ਚਸਕਾ ਨਹੀਂ ਗਾਉਣ ਦਾ, ਟੁੱਟ ਜੂਗਾ ਝੁਕਦਾ ਨਹੀਂ ਮਣਕਾ ਜੋ ਧੋਣ ਦਾ, ਬਾਈ ਨੂੰ ਸ਼ੌਂਕ ਨਹੀਂ ਸੀ ਇੱਕ, ਮਤਲਬ ਇੱਕ ਉਹਦੇ ਅੰਦਰ ਉਹ ਸੀ ਕਿ ਹਾਂ ਜੇ ਗਾ ਵੀ ਸਕਦਾ ਮੈਂ ਵੀ ਕਰ ਸਕਦਾ, ਜਿੱਦਾਂ ਇੱਕ ਹੁੰਦਾ ਨਾ ਬੰਦੇ ਨੂੰ ਕਿ ਮੈਂ ਆਹ ਚੀਜ਼ ਕਰ ਸਕਦਾ, ਤਾਂ ਉਹ ਚੀਜ਼ ਬਾਈ ਦੇ ਅੰਦਰ ਹੈਗੀ ਸੀ ਕਿ ਮੈਂ ਕਰ ਸਕਦਾ। ਬਾਈ ਨੂੰ ਵੇਖੋ ਜਦੋਂ ਬਾਈ ਨੂੰ ਆਪਾਂ ਦੇਖਿਆ ਵਾ ਕਈ ਸਿੰਗਰਾਂ ਦੇ ਮਗਰ ਖਲੋਤੇ ਦੇਖਿਆ, ਜਦੋਂ ਬਾਈ ਟਾਈਮ ਲੱਭਦਾ ਹੁੰਦਾ ਸੀ ਕਿ ਮੈਨੂੰ ਥੋੜ੍ਹਾ ਜਿਹਾ ਟਾਈਮ ਮਿਲ ਜੇ ਮੈਂ ਆਪਣਾ ਗਾਣਾ ਲੋਕਾਂ ਸਾਹਮਣੇ ਰੱਖ ਸਕਾਂ, ਮਗਰ ਕੁਦਰਤ ਨੇ ਉਹਦੇ ਨਾਲ ਬਾਈ ਨੇ ਇਹੋ ਜਿਹਾ ਖੇਡਿਆ ਕਿ ਤੂੰ ਮਤਲਬ ਅੱਜ ਤੇਰੇ ਪਿੱਛੇ ਲੋਕ ਖੜੇ ਹੋਣਗੇ, ਨਾ ਕਿ ਤੂੰ ਕਿਸੇ ਦੇ ਪਿੱਛੇ ਖੜਾ ਹੋਏਗਾ। ਸਮਾਂ ਆਉਣ ਦੀ ਗੱਲ ਹੁੰਦੀ ਆ, ਬਾਈ ਨੇ ਇਹੋ ਜਿਹਾ ਸਮਾਂ ਲਿਆਂਦਾ ਕਿ ਜਿਹੜੀ ਇੰਡਸਟਰੀ ਹੀ ਉਹਨੇ ਚੇਂਜ ਕਰਤੀ, ਇੰਡਸਟਰੀ 'ਚ ਸਭ ਤੋਂ ਤਗੜਾ ਸਿੰਗਰ ਬਣ ਗਿਆ ਕੁਝ ਕੁ ਸਾਲਾਂ 'ਚ, ਨਹੀਂ ਤਾਂ ਇੱਥੇ ਕਈ ਸ਼ੁਰੂ ਤੋਂ ਲੈ ਕੇ ਹੁਣ ਤੱਕ ਜੋੜ ਲੈਂਦਾ ਹੈ, ਉਹਨਾਂ ਕੋਲ ਉਹ ਮੁਕਾਮ ਹਾਸਲ ਨਹੀਂ ਕਰ ਸਕਿਆ ਜਿਹੜਾ ਬਾਈ ਆ ਕੇ ਦੁਨੀਆ 'ਤੇ 28 29 ਸਾਲਾਂ 'ਚ ਉਹ ਦੁਨੀਆ ਨੂੰ ਇੱਧਰ ਉੱਧਰ ਕਰਕੇ ਆ ਗਿਆ ਸੀ। ਉਹ ਸੱਚੀ ਗੱਲ ਜਿੱਦਾਂ ਬਾਈ ਨੇ ਕਹੀ ਕਿ 5 ਸਾਲਾਂ ਬਾਅਦ ਤੋਂ ਲੱਭਦੀ ਫਿਰੇਂਗੇ, ਸੱਚੀ ਨਹੀਂ ਬਾਈ ਲੱਭਦਾ, ਹੁਣ ਲੋਕ ਲੱਭਦੇ ਆ, ਤਰਸਦੇ ਆ ਉਹਦੇ ਗਾਣੇ ਨੂੰ, ਹੁਣ ਬਾਈ ਦਾ ਗਾਣਾ ਆਉਣ ਵਾਲਾ ਲੋਕੀ ਤਰਸੇ ਪਏ ਆ ਕਿ ਕਦੋਂ ਉਹਦਾ ਪੋਸਟਰ ਹੀ, ਮਤਲਬ ਤੁਸੀਂ ਇਹ ਸੋਚ ਦੇਖੋ ਕਿ ਕਿਸੇ ਦੇ ਪੋਸਟਰ ਦੀ ਇੰਨੀ ਹਾਈਪ, ਮਤਲਬ ਗਾਣੇ ਦੀ ਹਾਈਪ ਨਹੀਂ ਸਿੰਗਰ ਦੀ, ਮਗਰ ਬਾਈ ਸਿੱਧੂ ਦੇ ਇੱਕ ਪੋਸਟਰ ਦੀ ਵੀ ਕਿੰਨੀ ਇੱਕ ਮਤਲਬ ਐਕਸਾਈਟਮੈਂਟ ਹੈ ਲੋਕਾਂ ਨੂੰ, ਜਾਂ ਕਿੰਨੀ ਬੇਸਬਰੀ ਨਾਲ ਇੰਤਜ਼ਾਰ ਕਰਦਾ ਹੈ ਕਿ ਸਿੱਧੂ ਬਾਈ ਦੇ ਗਾਣੇ ਦਾ ਪੋਸਟਰ ਹੀ ਆ ਜਾਵੇ। ਮੈਂ ਲਿਟਰਲੀ ਲੋਕਾਂ ਦੇ ਗਾਣਿਆਂ ਦੀ ਇੰਨੀ ਉਹ ਨਹੀਂ ਹੁੰਦੀ ਅਨਾਊਂਸਮੈਂਟ ਜਿੰਨੀ ਬਾਈ ਦੀ ਪੋਸਟਰ ਦੀ ਹੁੰਦੀ ਆ, ਜਿੱਦਾਂ ਨਿਊਜ਼ ਮਤਲਬ ਜਿਹੜੇ ਆਪਣੇ ਪੰਜਾਬੀ ਨਿਊਜ਼ ਕਰਦੇ ਆ, ਹੈ ਨਾ ਜਿਹੜੇ ਨਿਊਜ਼ ਦਿੰਦੇ ਆ ਪੰਜਾਬੀ ਕਿ ਆਹ ਗਾਣੇ ਦਾ ਪੋਸਟਰ ਆ, ਮਤਲਬ ਉਹਨਾਂ ਨੇ ਵੀ ਹਰ ਗਾਣੇ ਦੇ ਹਰ ਆਪਣੀ ਨਿਊਜ਼ ਦੇ 'ਚ ਇਹ ਚੀਜ਼ ਮੈਂਸ਼ਨ ਕੀਤੀ ਹੁੰਦੀ ਕਿ ਸਿੱਧੂ ਬਾਈ ਦਾ ਪੋਸਟਰ ਅੱਜ ਆਜੂ ਜਾਂ ਕੱਲ੍ਹ ਨੂੰ ਆਜੂ, ਮਤਲਬ 1 ਤਰੀਕ ਤੋਂ ਅੰਦਾਜ਼ੇ ਲੱਗਣ ਦਾ, 2 ਤਰੀਕ ਨੂੰ ਆਜੂ, ਫਿਰ 3 ਨੂੰ, ਫਿਰ 4 ਨੂੰ, ਫਿਰ 6 ਨੂੰ, ਫਿਰ 8 ਨੂੰ, ਅਤੇ ਹਾਲੇ ਤੱਕ ਪੋਸਟਰ ਨਹੀਂ ਆਇਆ। ਉਸ ਬੰਦੇ ਦੇ ਪੋਸਟਰ ਦੀ ਵੀ ਕਿੱਡੀ ਤਗੜੀ ਹਾਈਪ ਆ ਤੁਸੀਂ ਸੋਚ ਸਕਦੇ ਜੋ। ਬਾਈ ਬਹੁਤ ਘੈਂਟ ਸਿੰਗਰ ਸੀ ਯਾਰ, ਸਾਰੇ ਬਾਈ ਦਾ ਹੁਣ ਗਾਣਾ ਆਉਣਾ ਸਾਰੇ ਰੱਜ ਕੇ ਸਪੋਰਟ ਸਕੋ, ਇੱਕ ਵਾਰੀ ਰਿਕਾਰਡ ਤੋੜ ਦਿਓ ਯਾਰ, ਜਿਹੜੇ ਗਾਣਿਆਂ ਦੇ ਰਿਕਾਰਡ ਬਣਾਈ ਫਿਰਦੇ ਨਾ ਅਸੀਂ 1 ਘੰਟੇ 'ਚ ਇੰਨੇ ਮਿਲੀਅਨ ਕਰਤੇ, ਸਾਡੇ ਇੰਨੇ ਮਿੰਟਿਆਂ 'ਚ 1 ਮਿਲੀਅਨ ਪਾਰ ਹੋ ਗਿਆ, ਉਹ ਬੰਦਿਆਂ ਨੂੰ ਰਿਕਾਰਡ ਕਰਕੇ ਦੱਸ ਦਿਓ ਕਿ ਨਹੀਂ ਸਿੱਧੂ ਬਾਈ ਦਾ ਰਿਕਾਰਡ ਨਹੀਂ ਕੋਈ ਤੋੜ ਸਕਦਾ। ਬਾਕੀ ਯਾਰ ਬਾਈ ਬਹੁਤ ਘੈਂਟ ਗਾਉਂਦਾ ਸੀ, ਬਹੁਤ ਸੋਹਣਾ ਲੱਗਾ ਮੈਨੂੰ ਆ। ਮੈਨੂੰ ਇੱਕ ਨਾ ਮੈਂ ਸਕਰੋਲ ਕਰ ਲਿਆ ਸੀ ਯੂਟਿਊਬ 'ਤੇ, ਮੇਰੇ ਅਚਾਨਕ ਸਾਹਮਣੇ ਆ ਗਈ, ਅਤੇ ਮੈਂ ਹਰ 'ਤੇ ਰਿਐਕਸ਼ਨ ਜ਼ਰੂਰ ਕਰਨਾ ਆਪਾਂ। ਬਾਕੀ ਤੁਸੀਂ ਦੱਸੋ ਤੁਹਾਨੂੰ ਇਹ ਬਾਈ ਦਾ ਸੌਂਗ ਕਿੱਦਾਂ ਦਾ ਲੱਗਾ, ਕੀ ਸੋਚ ਕੇ ਤੁਸੀਂ ਫੀਲ ਕੀਤਾ ਸੌਂਗ ਨੂੰ, ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਮਿਲਦੇ ਹਾਂ ਜਲਦੀ ਨੈਕਸਟ ਵੀਡੀਓ 'ਚ, ਸਤਿ ਸ਼੍ਰੀ ਅਕਾਲ।